ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਜੌਬਸ ਅਕੈਡਮੀ 'ਤੇ। ਕੁਛ ਦਿਨਾਂ ਤੋਂ ਸ਼ਡਿਊਲ ਬਿਜ਼ੀ ਹੋਣ ਕਰਕੇ ਜਨਰਲ ਨੌਲੇਜ ਦੀ ਕੋਈ ਵੀ ਵੀਡੀਓ ਤੁਹਾਡੇ ਲਈ ਨਹੀਂ ਲੈ ਕੇ ਆ ਸਕੇ ਸੀ, ਠੀਕ ਹੈ ਜੀ। ਪਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੋਰਸ਼ਨ ਆਪਾਂ ਕਵਰ ਕਰ ਰਹੇ ਸੀ ਉਹਨੂੰ ਜਲਦੀ ਤੋਂ ਜਲਦੀ ਕੰਪਲੀਟ ਕਰੀਏ, ਅਤੇ ਜਿਹੜਾ ਵੀ ਮਤਲਬ ਆਪਾਂ ਇੰਡੀਅਨ ਪੋਲਿਟੀ ਦਾ ਮੇਨਲੀ ਕਵਰ ਕਰ ਰਹੇ ਸੀ, ਆਪਾਂ ਜਲਦੀ ਤੋਂ ਜਲਦੀ ਜਿਹੜੇ ਵੀ ਉਹਦੇ ਮੇਨ ਮੇਨ ਪਾਰਟਸ ਨੇ ਉਹਨਾਂ ਨੂੰ ਕੰਪਲੀਟ ਕਰ ਸਕੀਏ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨੀ ਹੈ ਭਾਰਤੀ ਸੰਵਿਧਾਨ ਦੇ ਪਹਿਲੇ ਭਾਗ ਬਾਰੇ। ਬੇਸਿਕ ਫੈਕਟ ਦੀਆਂ ਤਿੰਨ ਵੀਡੀਓਜ਼ ਤੁਹਾਨੂੰ ਬਣਾ ਕੇ ਪਹਿਲਾਂ ਦੇ ਚੁੱਕੇ ਹਾਂ, ਠੀਕ ਹੈ ਜੀ। ਉਹਨਾਂ ਨੂੰ ਦੇਖ ਲਿਓ ਅਤੇ ਉਸ ਤੋਂ ਬਾਅਦ ਆਪਾਂ ਅੱਜ ਸ਼ੁਰੂ ਕਰਨ ਲੱਗੇ ਹਾਂ ਪਹਿਲਾ ਭਾਗ। ਪਹਿਲੇ ਭਾਗ ਦੇ ਵਿੱਚ ਆਰਟੀਕਲ 1 ਤੋਂ ਲੈ ਕੇ 4 ਤੱਕ ਮੈਂਸ਼ਨ ਕੀਤੇ ਗਏ ਨੇ। ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਆਰਟੀਕਲਸ ਦੀ ਲੈਂਗੁਏਜ ਸਮਝਣ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ ਜੀ। ਆਰਟੀਕਲ ਮਤਲਬ ਕਿਸ ਆਰਟੀਕਲ ਨਵੇਂ ਨਾਲ ਨਵੀਆਂ ਸਟੇਟਾਂ ਬਣਾਈਆਂ ਜਾਂਦੀਆਂ ਨੇ, ਬਾਹਰ ਦੇ ਰਾਜ ਭਾਰਤ ਦੇ ਵਿੱਚ ਕਿਹੜੀ ਉਹਦੇ ਨਾਲ ਮਿਲਾ ਸਕਦੇ ਹਾਂ, ਕਿਹੜੇ ਆਰਟੀਕਲ ਨਾਲ, ਠੀਕ ਹੈ। ਆਰਟੀਕਲ 368 ਬਾਰੇ ਆਪਾਂ ਇਹਨਾਂ ਬਾਰੇ ਡਿਸਕਸ ਕਰਾਂਗੇ, ਤਾਂ ਕਿ ਜਿਹੜੇ ਬੱਚਿਆਂ ਨੂੰ ਸਿਰਫ ਜਿਹੜੇ ਬੱਚਿਆਂ ਨੇ ਆਰਟੀਕਲਸ ਹੀ ਸਮਝਣੇ ਨੇ ਉਹਨਾਂ ਦੇ ਲਈ ਇਹ ਵੀਡੀਓ ਸਫੀਸ਼ੀਐਂਟ ਹੈ, ਪਰ ਜਿਹੜੇ ਬੱਚਿਆਂ ਨੇ ਥੋੜ੍ਹਾ ਜਿਹਾ ਐਡਵਾਂਸ ਸਟੱਡੀ ਕਰਨੀ ਹੈ ਉਹਨਾਂ ਦੇ ਲਈ ਦੂਸਰੀ ਵੀਡੀਓ ਦੇਖਣੀ ਬਹੁਤ ਜ਼ਿਆਦਾ ਜ਼ਰੂਰੀ ਹੋਵੇਗੀ, ਕਿਉਂਕਿ ਇੱਕੋ ਵੀਡੀਓ ਦੇ ਵਿੱਚ ਕਵਰ ਕਰਾਂਗੇ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ। ਇਸ ਲਈ ਇਹ ਵੀਡੀਓ ਅਲੱਗ ਦਿੱਤੀ ਹੈ ਆਰਟੀਕਲਸ ਦੀ, ਅਤੇ ਦੂਸਰੀ ਵੀਡੀਓ ਅਲੱਗ ਬਣਾ ਕੇ ਤੁਹਾਨੂੰ ਦੇ ਦਾਂਗੇ, ਠੀਕ ਹੈ ਜੀ। ਦੂਸਰੀ ਵੀਡੀਓ ਤੁਹਾਡੇ ਲਈ ਦੇਖਣੀ ਤਾਂ ਜ਼ਰੂਰੀ ਹੋ ਸਕਦੀ ਹੈ ਕਿਉਂਕਿ ਉਹਦੇ ਵਿੱਚ JVP ਕਮੇਟੀ ਕੀ ਸੀ, ਠੀਕ ਹੈ, ਫਜ਼ਲ ਸ਼ਾਹ ਕਮਿਸ਼ਨ ਸੀ ਜਿਹੜਾ, ਠੀਕ ਹੈ, ਅਤੇ ਧਾਰ ਕਮਿਸ਼ਨ, ਇਹ ਸਾਰਾ ਕੁਛ ਆਪਾਂ ਉਹਦੇ ਵਿੱਚ ਡਿਸਕਸ ਕਰਾਂਗੇ। ਕਿਹੜੀ ਸਟੇਟ ਕਦੋਂ ਬਣਾਈ ਗਈ, ਕਿਹਦੇ ਵਿੱਚੋਂ ਅਲੱਗ ਕਰਕੇ ਬਣਾਈ ਗਈ, ਠੀਕ ਹੈ, ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਰਹਿ ਸਕੇ, ਠੀਕ ਹੈ ਜੀ। ਕਿਹੜੀ ਟੈਰੀਟਰੀ ਨੂੰ ਕਦੋਂ ਭਾਰਤ ਦੇ ਵਿੱਚ ਮਿਲਾਇਆ ਗਿਆ, ਇਹ ਸਾਰਾ ਕੁਛ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੱਲਦੇ ਹਾਂ ਅੱਗੇ। ਦੇਖੋ ਇਹ ਤੁਹਾਨੂੰ ਅੱਗੇ ਵੀ ਕਈ ਵਾਰ ਸਮਝਾ ਚੁੱਕਿਆ, 1950 ਦੇ ਵਿੱਚ 395 ਆਰਟੀਕਲ ਸੀ, ਨੰਬਰਿੰਗ ਹੁਣ ਵੀ 395 ਆ, ਪਰ ਜੇ ਐਕਚੁਅਲ ਦੇ ਵਿੱਚ ਗਿਣਤੀ ਕਰੋਗੇ ਤਾਂ 470 ਹੋ ਜਾਣਗੇ। ਕਿਵੇਂ ਨੇ ਤੁਹਾਨੂੰ ਪਹਿਲਾਂ ਕਈ ਵਾਰ ਸਮਝਾ ਚੁੱਕੇ ਹਾਂ, ਪਿਛਲੀਆਂ ਵੀਡੀਓਜ਼ ਦੇ ਵਿੱਚ ਦੇਖ ਲਿਓ, ਸਮਝ ਆ ਜੂਗੀ, ਠੀਕ ਹੈ ਜੀ। ਸ਼ਡਿਊਲ ਪਹਿਲਾਂ 8 ਸੀ, ਹੁਣ 12 ਨੇ, ਭਾਗ ਹੁਣ ਮਤਲਬ ਗਿਣਤੀ ਦੇ ਵਿੱਚ ਹੁਣ ਵੀ 22 ਨੇ, ਪਰ ਅਸਲ ਦੇ ਵਿੱਚ ਉਹ 25 ਨੇ, ਠੀਕ ਹੈ ਜੀ। ਦੇਖੋ ਸਭ ਤੋਂ ਪਹਿਲਾਂ ਲੈਂਗੁਏਜ ਸਮਝਣ ਦੀ ਕੋਸ਼ਿਸ਼ ਕਰੋ ਮਤਲਬ ਆਰਟੀਕਲਸ ਦੀ। ਆਰਟੀਕਲ 1 ਦੇ ਵਿੱਚ ਲਿਖਿਆ ਗਿਆ ਨੇਮ ਐਂਡ ਟੈਰੀਟਰੀ ਆਫ ਦਾ ਯੂਨੀਅਨ, ਠੀਕ ਹੈ, ਸੰਘ ਦਾ ਨਾਮ ਕੀ ਹੈ ਅਤੇ ਉਹਦੀ ਟੈਰੀਟਰੀ ਕੀ ਹੈ। ਫਿਲਹਾਲ ਆਰਟੀਕਲ ਸਮਝਣ ਦੀ ਕੋਸ਼ਿਸ਼ ਕਰ ਲਓ, ਬਾਕੀ ਆਪਾਂ ਅੱਗੇ ਡਿਸਕਸ ਕਰਦੇ ਹਾਂ ਇਹਦੇ ਬਾਰੇ, ਤੁਹਾਨੂੰ ਸਮਝਾਵਾਂਗੇ ਇਹਦੇ ਬਾਰੇ, ਠੀਕ ਹੈ ਜੀ। ਆਰਟੀਕਲ 2 ਦੇ ਵਿੱਚ ਲਿਖਿਆ ਗਿਆ ਜੇ ਬਾਹਰ ਦੀ ਕਿਸੇ ਸਟੇਟ ਨੂੰ ਭਾਰਤ ਦੇ ਵਿੱਚ ਮਿਲਾਉਣਾ ਹੋਵੇ ਤਾਂ ਉਹਦੇ ਕੀ ਪ੍ਰੋਵੀਜ਼ਨਸ ਨੇ, ਇਹ ਪਾਵਰ ਵੀ ਸੰਸਦ ਨੂੰ ਦਿੱਤੀ ਗਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਰਟੀਕਲ 3, ਆਰਟੀਕਲ 3 ਦੇ ਵਿੱਚ ਜੇ ਨਵੀਂ ਸਟੇਟ ਭਾਰਤ ਦੇ ਜਿਹੜੀਆਂ ਅੰਦਰ ਸਟੇਟਾਂ ਨੇ ਉਹਦੇ ਵਿੱਚੋਂ ਨਵੀਂ ਸਟੇਟ ਬਣਾਉਣੀ ਹੈ ਜਾਂ ਕਿਸੇ ਸਟੇਟ ਦਾ ਨਾਮ ਚੇਂਜ ਕਰਨਾ ਹੈ ਤਾਂ ਉਹਦੇ ਮਤਲਬ ਉਹਦੇ ਲਈ ਜਿਹੜੇ ਪ੍ਰੋਵੀਜ਼ਨਸ ਨੇ ਉਹ ਆਰਟੀਕਲ 3 ਦੇ ਵਿੱਚ ਦਿੱਤੇ ਗਏ ਨੇ। ਆਰਟੀਕਲ 3 ਦੇ ਵਿੱਚ ਵੀ ਜਿਹੜੀ ਪਾਵਰ ਹੈ ਉਹ ਸੰਸਦ ਨੂੰ ਦਿੱਤੀ ਗਈ ਹੈ, ਠੀਕ ਹੈ ਜੀ। ਆਰਟੀਕਲ 2 ਅਤੇ 3 ਬਾਰੇ ਡੀਪ ਡਿਸਕਸ਼ਨ ਹੋਣਾ ਆਪਣਾ ਅਗਲੀ ਵੀਡੀਓ ਦੇ ਵਿੱਚ। ਬਾਕੀ ਚੱਲਦੇ ਅੱਗੇ, ਦੇਖੋ ਆਰਟੀਕਲ 4 ਦੇ ਵਿੱਚ ਲਿਖਿਆ ਗਿਆ ਕਿ ਜਿਹੜੇ ਆਰਟੀਕਲ 2 ਅਤੇ 3 ਦੇ ਵਿੱਚ ਮਤਲਬ ਇਹਦੇ ਥਰੂ ਜਿਹੜੇ ਵੀ ਪ੍ਰੋਵੀਜ਼ਨਸ ਲਾਗੂ ਕਰੇ ਜਾਣਗੇ ਉਹ ਆਰਟੀਕਲ 368 ਦੇ ਵਿੱਚ ਜਿਹੜੇ ਸੰਸ਼ੋਧਨ ਸੰਵਿਧਾਨ ਸੰਸ਼ੋਧਨ ਹੈ ਜਿਹੜਾ ਉਹਦੇ ਤੋਂ ਅਲੱਗ ਹੋਣਗੇ, ਮਤਲਬ ਕਿ ਉਹਦੇ ਤੋਂ ਬਾਹਰ ਰੱਖਿਆ ਗਿਆ। ਅੱਗੇ ਸਮਝਾਉਂਦਾ ਤੁਹਾਨੂੰ, ਦੇਖੋ ਦੇਖੋ ਸੰਘ ਦਾ ਨਾਮ ਅਤੇ ਖੇਤਰ, ਨਾਮ ਇੰਡੀਆ ਯਾਨੀ ਭਾਰਤ, ਮਤਲਬ ਕਿ ਸੰਵਿਧਾਨ ਦੇ ਆਰਟੀਕਲ 1 ਦੇ ਵਿੱਚ ਭਾਰਤ ਦਾ ਜਿਹੜਾ ਨਾਮ ਲਿਖੇ ਦੋ ਨਾਮ ਲਿਖੇ ਗਏ ਨੇ, ਇੰਡੀਆ ਵੀ ਅਤੇ ਭਾਰਤ ਵੀ, ਹੋਰ ਕੋਈ ਤੀਸਰਾ ਨਾਮ ਨਹੀਂ, ਠੀਕ ਹੈ ਜੀ। ਇੱਕ ਲਿਖਿਆ ਗਿਆ ਰਾਜਾਂ ਦਾ ਸੰਘ, ਯੂਨੀਅਨ ਆਫ ਸਟੇਟਸ, ਠੀਕ ਹੈ। ਸਮਝਾਉਂਦਾ ਤੁਹਾਨੂੰ ਯੂਨੀਅਨ ਕੀ ਹੁੰਦਾ, ਫੈਡਰੇਸ਼ਨ ਕੀ ਹੁੰਦਾ। ਦੇਖੋ ਫੈਡਰੇਸ਼ਨ ਦੇ ਵਿੱਚ ਕੀ ਹੁੰਦਾ, ਜਿਹੜੀ ਪਾਵਰ ਹੈ ਪਾਵਰ ਸੈਂਟਰ ਅਤੇ ਸਟੇਟ ਦੇ ਵਿੱਚ ਵੰਡੀ ਹੁੰਦੀ ਹੈ ਬਰਾਬਰ, ਠੀਕ ਹੈ ਜੀ। ਦੋਹਰੀ ਨਾਗਰਿਕਤਾ ਹੁੰਦੀ ਹੈ, ਮਤਲਬ ਸਟੇਟ ਦੀ ਅਲੱਗ ਤੋਂ, ਸੈਂਟਰ ਦੀ ਅਲੱਗ ਤੋਂ, ਦੋਹਰਾ ਸੰਵਿਧਾਨ ਸਟੇਟ ਦਾ ਅਲੱਗ ਤੋਂ, ਸੈਂਟਰ ਦਾ ਅਲੱਗ ਤੋਂ, ਉਵੇਂ ਦੋਹਰਾ ਜੁਡੀਸ਼ੀਅਲ ਸਿਸਟਮ ਜਿਵੇਂ ਕਿ US ਦੇ ਵਿੱਚ ਹੈ। US ਦੇ ਵਿੱਚ ਸਟੇਟਾਂ ਨੂੰ ਅਲੱਗ ਤੋਂ ਅਧਿਕਾਰ ਦਿੱਤੇ ਗਏ ਨੇ ਅਤੇ ਸੈਂਟਰ ਨੂੰ ਸੈਂਟਰ ਦੇ ਅਲੱਗ ਤੋਂ ਅਧਿਕਾਰ ਨੇ, ਠੀਕ ਹੈ ਜੀ। US ਦੇ ਸੰਵਿਧਾਨ ਦੇ ਵਿੱਚ ਜਿਹੜਾ ਸੈਂਟਰ ਦਾ ਸੰਵਿਧਾਨ ਹੈ ਸਿਰਫ 7 ਹੀ ਆਰਟੀਕਲ ਨੇ, ਠੀਕ ਹੈ। ਉਹ ਇਸੇ ਲਈ ਨੇ ਕਿਉਂਕਿ ਸਾਰੀਆਂ ਸਟੇਟਾਂ ਦੇ ਅਲੱਗ ਤੋਂ ਆਪਣੇ ਆਪਣੇ ਸੰਵਿਧਾਨ ਹੈਗੇ ਨੇ, ਠੀਕ ਹੈ। ਉਸ ਤੋਂ ਬਾਅਦ ਯੂਨੀਅਨ ਆਫ ਸਟੇਟਸ, ਦੇਖੋ ਇਹਦੇ ਵਿੱਚ ਸਾਰੀ ਪਾਵਰ, ਸਾਰੀ ਮਤਲਬ ਮੈਕਸੀਮਮ ਪਾਵਰ ਇਹਦੇ ਵਿੱਚ ਕੇਂਦਰ ਕੋਲ ਹੁੰਦੀ ਆ। ਜਿਵੇਂ ਇੱਕ ਸੰਵਿਧਾਨ, ਇੱਕੇ ਸੰਵਿਧਾਨ ਹੁੰਦਾ, ਇਕਹਿਰੀ ਨਾਗਰਿਕਤਾ। ਹੁਣ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਵਰਡ ਮੈਂਸ਼ਨ ਕੀਤਾ ਗਿਆ ਉਹ ਹੈ ਯੂਨੀਅਨ ਆਫ ਸਟੇਟਸ। UK ਤਾਂ ਪ੍ਰੋਪਰ ਯੂਨੀਅਨ ਆਫ ਸਟੇਟਸ ਆ, ਪਰ ਭਾਰਤ ਦੇ ਸੰਵਿਧਾਨ ਦੇ ਵਿੱਚ ਤਾਂ ਵਰਡ ਲਿਖਿਆ ਗਿਆ ਯੂਨੀਅਨ ਆਫ ਸਟੇਟਸ, ਪਰ ਇਹਦੇ ਵਿੱਚ ਫੈਡਰੇਸ਼ਨ ਦੇ ਵੀ ਗੁਣ ਪਾਏ ਜਾਂਦੇ ਨੇ, ਕਿਉਂਕਿ ਅਨੁਸੂਚੀ 7 ਦੇ ਵਿੱਚ ਤੁਸੀਂ ਪੜ੍ਹਿਆ ਹੈ ਜਿਹੜੀਆਂ ਪਾਵਰਸ ਨੇ ਉਹ ਵੰਡੀਆਂ ਜਾਂਦੀਆਂ ਨੇ ਸੈਂਟਰ ਅਤੇ ਸਟੇਟ ਦੇ ਵਿੱਚ, ਠੀਕ ਹੈ ਜੀ। 3 ਲਿਸਟਾਂ ਨੇ ਉਹਦੇ ਵਿੱਚ, ਸਟੇਟ ਲਿਸਟ, ਯੂਨੀਅਨ ਲਿਸਟ ਅਤੇ ਕੰਕਰੈਂਟ ਲਿਸਟ, ਠੀਕ ਹੈ। ਤਾਂ ਮਤਲਬ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਵਰਡ ਯੂਜ਼ ਕੀਤਾ ਗਿਆ ਉਹ ਯੂਨੀਅਨ ਆਫ ਸਟੇਟਸ ਹੈ, ਪਰ ਫੈਡਰੇਸ਼ਨ ਦੇ ਜਿਹੜੇ ਗੁਣ ਨੇ ਉਹ ਵੀ ਭਾਰਤ ਦੇ ਸੰਵਿਧਾਨ ਦੇ ਵਿੱਚ ਪਾਏ ਜਾਂਦੇ ਨੇ, ਠੀਕ ਹੈ। ਇੱਕ ਕੌਨਫੈਡਰੇਸ਼ਨ, ਇਹ ਵੀ ਸਮਝ ਲਓ। ਦੇਖੋ ਕੌਨਫੈਡਰੇਸ਼ਨ ਦੇ ਵਿੱਚ ਕੁਛ ਖਾਸ ਨਹੀਂ, ਕੁਛ ਦੇਸ਼ ਮਿਲ ਕੇ ਆਪਣਾ ਗਰੁੱਪ ਬਣਾ ਲੈਂਦੇ ਨੇ, ਉਹ ਇੱਕ ਦੂਜੇ ਨਾਲ ਕੋਆਪਰੇਸ਼ਨ ਨਾਲ ਚੱਲਦੇ ਰਹਿੰਦੇ ਨੇ, ਠੀਕ ਹੈ ਜੀ। ਇਹਨਾਂ ਦਾ ਨਾ ਹੀ ਤਾਂ ਕੋਈ ਆਪਣਾ ਸੰਵਿਧਾਨ ਹੁੰਦਾ ਹੈ, ਨਾ ਹੀ ਕੋਈ ਆਪਣੀ ਨਾਗਰਿਕਤਾ ਹੁੰਦੀ ਹੈ। ਜਿਵੇਂ ਯੂਰੋਪੀਅਨ ਯੂਨੀਅਨ 2020 ਦੇ ਵਿੱਚ
समझ लिया अपना नाम अते यूनियन ऑफ स्टेट्स अपन समझ आ गया। हुण देखो ये दूजा प्रोविजन आर्टिकल एक दे विच लिखा हुआ कि राज ते इहदे जिहड़े प्रदेश ने उन्हां दा जिहड़ी उन्हां दी सूची है लिस्ट है उन्हां दी पहली अनुसूची दे विच बनाई गई है। ठीक है जी, पहली अनुसूची अनुसूचियां बारे भी थोनों समझाया सी ना एक वीडियो चैनल दे विच पई आ, प्लेलिस्ट दे विच मिल जू थोनों, जिन्हों मतलब डाउट हो भी देख लियो। उस तो बाद भारत के खेत्र जिहड़े शामिल होणगे तीन तरह के मतलब तीन तरह के इलाके होणगे। देखो राज होगा, केंद्र शासित प्रदेश अते अजिहे खेत्र जिन्हां नूं भारत ने एक्वायर किया है या जिन्हां नूं एक्वायर किया जा सकता है। ठीक है जी, ये थोनों ज़्यादा सब दिमाग च घुमाउण की लोड़ नहीं, जिहड़े ये मेन दो प्रोविजन ने यह थोनों पता होना चाहिए है। ठीक है, चलते अगे देखो, पहला आर्टिकल थोनों क्लीयर हो गया होना आ थोनों अगली वीडियो दे विच समझावांगे क्योंकि इहदे लई थोड़ा जिहा डीप डिस्कशन करनी पैणी आ। आर्टिकल दो, बाहर दे राज्यां नूं भारत दे विच मिलाउण दा अधिकार संसद नूं है। बाहर दे राज्यां नूं मतलब कि जिवें गोवा नूं मिलाया सी। ठीक है जी, गोवा पहलां किहड़े देश दे कोले सी इह तुसीं कमेंट करके इह वी जरूर दसना है। उस तो बाद कदों मिलाया सी गोवा नूं, 1961 दे विच पुडुचेरी, पहले इन्हूं पोंडीचेरी कहिंदे सी। ठीक है, इहनूं कदों मिलाया सी 1962 दे विच। ठीक है जी, एवें दमन दीव सी, दादरा नगर हवेली अते सिक्किम 1974 ते 75 दे विच दो अमेंडमेंट किए सी, 35वां ते 36वां, इह वी आपां अगली वीडियो दे विच डिस्कस करांगे। ठीक है, तो आर्टिकल दो दे विच किहड़े प्रोविजन ने जिहड़े केंद्र सरकार बाहर दे रीजनस नूं बाहर दी टैरीटरी नूं भारत दे विच मिला सकदी है। ठीक है जी, अते आर्टिकल तीन दे विच दित्ता है भारत दे अंदरूनी हिस्से दे विच तब्दीली करना, नवां राज बनाउणा, जिवें नवां राज पंजाब तों हरियाणा अलग करके बनाया सी 1966 दे विच। ठीक है जी, 2014 दे विच आंध्रा प्रदेश तों तेलंगाना नूं अलग करके बनाया सी। राज्यां दे नाम चेंज करना, जिवें जिहड़ा उत्तराखंड है 2006 तों पहलां नूं उत्तरांचल कहिंदे सी। ठीक है, उत्तर प्रदेश नूं 1950 तक इहनूं संयुक्त प्रांत कहिंदे सी। ठीक है, बाकी डीप डिस्कस तां आपां अगली वीडियो दे विच इहदे बारे करांगे। ठीक है, क्योंकि दो ते तीन ते तां ज़्यादा फोकस रहना अपना अगली वीडियो दे विच। ठीक है जी, उस तो बाद आर्टिकल चार दे विच लिखा कि आर्टिकल दो ते तीन दे प्रोविजन नूं 368 दे अंडर संविधान संशोधन तों बाहर रखा गया। हुण देखो आर्टिकल 368 दे अंडर पहलां देखो दो तरह के संविधान संशोधन मैनशन किए हुए हैं। एक तो दोनों स्टेट मतलब स्टेट सॉरी दोनों सदन ने जिहड़े स्पैशल मेजोरिटी नाल बिल नूं पास करनगे। स्पैशल मेजोरिटी हुंदी आ 2/3 ऑफ प्रेजेंट, जिन्हें प्रेजेंट ने उन्हां दा 2/3 वोटां नाल या 66% नाल कह सकदे हो। ठीक है जी, 66.66% नाल पहला प्रोविजन है। दूजे प्रोविजन दे विच स्पैशल मेजोरिटी तो संसद दी चाहीदी है, पर उहदे नाल ही 50% स्टेट्स ने, इस टाइम अपनियां 28 स्टेट्स ने, उहदे विचों घट्टो घट 14 स्टेट्स सिंपल मेजोरिटी दे नाल बिल नूं सहमति देणगियां, फिर ही वह कानून आ जिहड़ा वह संविधान संशोधन जिहड़ा वह लागू हो सकूगा। ठीक है जी, दो तरह के प्रोविजन ने 368 दे विच, दोनों स्पैशल मेजोरिटी वाले, पहले दे विच सिर्फ स्पैशल मेजोरिटी नाल चल जू, दूजे दे विच स्पैशल मेजोरिटी दे नाल 50% स्टेटां दी भी सहमति लैनी जरूरी है। तो आर्टिकल दो ते तीन दे विच जिहड़े बिल पास किए जाते हैं, ठीक है जी, वह किए जाते हैं सिंपल मेजोरिटी नाल, संसद के दोनों सदन 50% ऑफ प्रेजेंट प्लस 1 नाल वह बिल पास कर देंगे ने, मतलब कि सिंपल मेजोरिटी नाल बिल पास कर देंगे, प्रेजीडेंट उहदे ते मतलब अपनी मोहर लगा देंदे ने, अपनी सिग्नेचर कर देंदे ने, तां उह जिहड़ा बिल उह कानून बन जांदा है। ठीक है जी, उम्मीद है तुहानूं इन्ना समझ लग गया होना, बाकी अगली वीडियो दे विच आपां डीप डिस्कशन करांगे। ठीक है, जिहड़े बच्चों नूं सिर्फ आर्टिकल्स ही मतलब आर्टिकल्स ही जिहड़े बच्चों ने समझने ने उहनां दे लई तां इह सफिशिएंट है क्योंकि समझ तुहानूं लग गया होना। ठीक है जी, बाकी अगली वीडियो जिहड़े बच्चों ने थोड़ा जिहा एडवांस स्टडी करनी है मैं फिर तुहानूं एक वारी सुजैसट करूँगा, जरूर देखियो। बाकी इस वीडियो नूं लाइक कर दिओ, शेयर कर दिओ ताकि होर बच्चों तक भी यह जानकारी पहुँच सके। नवे बच्चे ने वह चैनल नूं सबसक्राइब कर लिओ, जिहड़े भी थोनों क्वेश्चन पूछे जाते हैं उहदा कमेंट बॉक्स के आंसर जरूर करया करो। जे थोनों नहीं पता तो गूगल तो लभ के सर्च करो, क्योंकि जे तुसीं लभ के सर्च करदे हो तां भी वह परमानेंटली वह चीज़ थोड़े दिमाग दे विच सैट हो जाती है। क्यों? क्योंकि तुसीं वह थोड़े दिमाग च एक क्वेश्चन सी ते तुसीं खुद लभ के उहनूं उहदा आंसर किया है। ठीक है जी, ठीक है दोस्तों, इस वीडियो दे विच फिलहाल इन्ना ही। अपने शॉर्ट नोट्स बनाते रहो ताकि बार बार वीडियोज़ देख के टाइम वेस्ट ना करना पवे। ठीक है जी, बाद च मिलदे हां इसे वीडियो दे अगले पार्ट दे विच। सारयां नूं सत श्री अकाल, जय हिंद।